और भी चार बच्चे अस्सलाम वालेकुम। वालेकुम सलाम जी। हां जी भाई की नाम है ਤੁਹਾਡਾ? अब्दुल रजाक जी। अब्दुल रजाक साहब ए की नाम है ਤੁਹਾਡੇ ਵਾਲਿਦ ਸਾਹਿਬ ਦਾ? ਸਰਵਰ ਅਲੀ। ਸਰ ਕਿੰਨੇ ਸਾਲ ਤੋਂ ਇਹ ਚਲਾ ਰਹੇ ਹੋ ਬੇੜੇ? ਜੀ ਖਾਨਦਾਨ ਤੋਂ ਚਲਾਉਂਦੇ ਆਣੇ ਆ, ਵੱਡਿਆਂ ਤੋਂ ਲੱਗ ਕੇ ਹੁਣ ਤੱਕ ਦਾਦੇ ਪੜਦਾਦੇ ਤੋਂ। ਅੱਛਾ ਤੇ ਤਨਖਾਹ ਤੁਹਾਨੂੰ ਗਵਰਨਮੈਂਟ ਵੱਲੋਂ ਮਿਲਦੀ ਹੈ ਜਾਂ ਪਿੰਡ ਦੇ ਬੰਦੇ ਦਿੰਦੇ? ਨਹੀਂ ਜੀ ਗਵਰਨਮੈਂਟ ਵੱਲੋਂ ਕੁਝ ਨਹੀਂ ਮਿਲਦਾ, ਪਿੰਡ ਦੇ ਬੰਦਿਆਂ ਵੱਲੋਂ ਹੀ ਮਿਲਦਾ। ਪਿੰਡ ਦੇ ਬੰਦਿਆਂ ਵੱਲੋਂ ਮਿਲਦਾ ਮੈਂ। ਅੱਛਾ ਮੈਂ ਸੁਣਿਆ ਜੀ ਕੋਈ ਸ਼ੇਖਪੁਰ ਗਵਰਨਮੈਂਟ ਦਿੰਦੀ ਹੈ ਤੁਹਾਨੂੰ? ਨਹੀਂ ਨਹੀਂ ਕੋਈ ਗਵਰਨਮੈਂਟ ਨਹੀਂ ਦਿੰਦੀ। ਇਹ ਤੁਸੀਂ ਹੁਣ ਜਿਹੜਾ ਵੇ ਮੋਟਰ ਲਾ ਲਈ ਇਹਨੂੰ ਕਿਸ਼ਤੀ ਨੂੰ? ਹਾਂਜੀ। ਤੇ ਪਹਿਲੇ ਤੇ ਬਾਂਸ ਨਾਲ ਚੱਲਦੀ ਹੁੰਦੀ? ਹਾਂਜੀ ਪਹਿਲੇ ਬਾਂਸ ਨਾਲ ਚੱਲਦੀ। ਅੱਛਾ ਅੱਛਾ ਤੇ ਇਹ ਕੀ ਟਾਈਮ ਹੈ ਤੁਹਾਡਾ, ਕਿੰਨੇ ਵਜੇ ਤੱਕ ਚਲਾਉਂਦੇ ਹੋ? ਸਵੇਰ 5:30 ਤੋਂ ਲਾ ਕੇ 6 ਵਜੇ ਤੱਕ। ਸ਼ਾਮ 6 ਵਜੇ ਤੱਕ ਚਲਾਉਂਦੇ ਨੇ? ਸਹੀ ਹੈ। ਤੇ ਪਿੰਡ ਦੇ ਬੰਦੇ ਆ ਮੋਟਰਸਾਈਕਲਾਂ ਵੀ ਤੇ ਗੱਡੀਆਂ ਟਰੈਕਟਰ ਵੀ ਲੈ ਜਾਂਦੇ ਨੇ ਵਿੱਚ? ਹਾਂਜੀ ਨਹੀਂ ਨਹੀਂ ਟਰੈਕਟਰ ਨਹੀਂ, ਮੋਟਰਸਾਈਕਲਾਂ ਰਸ਼ਕੇ ਰੁਸ਼ਕੇ ਇਹੋ ਚੀਜ਼ਾਂ ਨਿਕਲ ਜਾਂਦੀਆਂ ਨੇ। ਮੋਟਰਸਾਈਕਲ ਦੇ ਰਕਸ਼ੇ ਲੈ ਜਾਂਦੇ ਨੇ? ਹਾਂਜੀ। ਤੇ ਰਿਸਕ ਨਹੀਂ ਹੈਗਾ, ਇਹ ਖਤਰਨਾਕ ਨਹੀਂ ਹੈਗਾ ਕੰਮ? ਨਹੀਂ ਸਰ ਖਤਰਨਾਕ। ਇਹ ਕਿਉਂ ਲੈ ਕੇ ਜਾਂਦੇ ਨੇ ਇੱਥੋਂ ਇਧਰੋਂ? ਜਿਨ੍ਹਾਂ ਲੋਕਾਂ ਇੱਧਰ ਰਹਿਣਾ ਉਹਨਾਂ ਇੱਧਰ ਜਾਣਾ ਹੀ ਜਾਣਾ ਹੈ। ਅੱਛਾ ਦੁੱਧ ਲੈ ਕੇ ਆਉਂਦੇ ਨੇ, ਲੈ ਕੇ ਜਾਂਦੇ ਨੇ, ਇੱਧਰ ਬਹਿਰੀਆ ਟਾਊਨ 'ਚ ਦੇ ਕੇ ਆਉਂਦੇ ਨੇ। ਅੱਛਾ ਇਹ ਕਾਰੋਬਾਰ ਵਾਸਤੇ ਮਤਲਬ ਜ਼ਮੀਨਾਂ ਲੋਕਾਂ ਦੀਆਂ ਨੇ ਅੱਧੀਆਂ, ਇਹ ਮੋਲਨ ਵਾਲੇ ਲੋਕਾਂ ਦੀਆਂ ਜ਼ਮੀਨਾਂ ਨੇ? ਨਾਲ ਦੀਆਂ ਵੀ ਨੇ, ਉਧਰ ਦੀਆਂ ਦੀ ਇੱਧਰ ਨੇ, ਇੱਧਰ ਲੈਣੀਆਂ ਉਧਰ ਨੇ। ਅੱਛਾ ਤੇ ਕਿਹੜਾ ਪਿੰਡ ਅੱਗੇ ਇਸ ਕੋਲ? ਅੱਗੇ ਹੈਗਾ ਗੁਜਰਾਂ ਦਾ ਡੇਰਾ, ਖੋਖਰਾਂ ਦਾ ਡੇਰਾ, ਲਾਵੇ, ਨੌਲ, 3-4 ਪਿੰਡ ਨੇ। ਅੱਛਾ ਇਹ ਦੁੱਧ ਦੇ ਵਾਸਤੇ ਵੀ, ਦੁੱਧ ਵਾਸਤੇ ਵੀ ਲੰਘਦੇ ਨੇ ਇੱਧਰ? ਹਾਂਜੀ। ਤੇ ਦੂਸਰਾ ਇਹ ਮੋਟਰਸਾਈਕਲਾਂ ਸਾਰਾ ਦਿਨ? ਚਲੋ ਤੇ ਇਹ ਦਿਹਾੜੀ ਦੇ ਵਿੱਚ ਕਿੰਨਾ ਤੁਹਾਡਾ ਖਰਚ ਹੋ ਜਾਂਦਾ ਡੀਜ਼ਲ? ਇਹ ਪੈਟਰੋਲ ਲੱਗਦਾ ਜੀ 3 ਕੁ ਲੀਟਰ, 3.5 ਲੀਟਰ ਲੱਗ ਜਾਂਦਾ ਸਾਰੇ ਦਿਨੇ ਲੱਗ ਜਾਂਦਾ। ਸਹੀ ਹੈ। ਤੇ ਇਹ ਰੋਜ਼ ਤੁਸੀਂ ਆਪਣੇ ਜਿਹੜੇ ਲੋਕ ਆਉਂਦੇ ਨੇ ਤੁਹਾਨੂੰ ਦਿੰਦੇ ਨੇ ਕਿਰਾਇਆ ਸ਼ਰਾਇਆ ਜਾਂ? ਬਸ ਜਿਹੜੇ ਲੋਕ ਇੱਥੋਂ ਦੇ ਜ਼ਿਮੀਂਦਾਰ ਨੇ ਉਹ ਨਹੀਂ ਦਿੰਦੇ, ਜਿਹੜੇ ਦੂਸਰੇ ਕੋਲ ਆ ਜਾਂਦੇ ਨੇ ਉਹਨਾਂ ਕੋਲੋਂ? ਨਹੀਂ ਜ਼ਿਮੀਂਦਾਰ ਕੀ ਦਿੰਦੇ ਨੇ ਤੁਹਾਨੂੰ? ਜ਼ਿਮੀਂਦਾਰ ਸਾਲ ਦਾ ਦਾਣੇ ਦਿੰਦੇ ਨੇ। ਦਾਣੇ ਸਾਲ ਦੇ? ਸਾਲ ਬਾਅਦ। ਠੀਕ ਹੋ ਗਿਆ, ਚਲੋ ਬਹੁਤ ਸ਼ੁਕਰੀਆ ਜੀ ਤੁਹਾਡਾ। ਜੀ ਸਲਾਮ ਅਲੈਕੁਮ। ਵਾਲੇਕੁਮ ਸਲਾਮ। ਹਾਂਜੀ ਕੀ ਨਾਮ ਹੈ ਭਾਜੀ ਆਪਣਾ? ਮੁਹੰਮਦ ਰਿਆਸ। ਰਿਆਸ ਸਾਹਿਬ, ਰਿਆਸ ਸਾਹਿਬ ਕਿਹੜੇ ਪਿੰਡ ਦੇ ਹੋ? ਇਹ ਮੋਲਨਵਾਲ ਦੇ ਜੀ। ਅੱਛਾ ਤੇ ਇਹ ਜਿਹੜਾ ਵੇ ਇਸ ਸਾਈਡ ਤੇ ਤੁਹਾਡੀ ਜ਼ਮੀਨ ਹੈ ਦਰਿਆ ਦੇ ਦੂਜੇ ਪਾਸੇ? ਹਾਂਜੀ। ਤੇ ਇਹ ਕੀ ਲਾਇਆ ਹੈ ਤੁਸੀਂ ਇੱਥੇ, ਕਿਹੜੀ ਕਿਹੜੀ ਫਸਲ ਹੋ ਜਾਂਦੀ ਹੈ ਇੱਥੇ? ਜੀ ਬਾਗ ਬਹੁਤ ਜ਼ਿਆਦਾ ਹੁੰਦੇ ਨੇ ਅਮਰੂਦਾਂ ਦੇ, ਉਸ ਤੋਂ ਇਲਾਵਾ ਗੰਦਮ। ਅੱਛਾ। ਤੇ ਪੱਠੇ ਛੱਠੇ ਵੀ ਹੋ ਜਾਂਦੇ ਨੇ। ਅੱਛਾ, ਮੱਝਾਂ ਵਗੈਰਾ ਵੀ ਰੱਖੀਆਂ ਦੁੱਧ ਸ਼ੁੱਧ? ਹਾਂਜੀ ਮੱਝਾਂ ਵੀ ਰੱਖੀਆਂ ਨੇ, ਦੁੱਧ ਇੱਧਰ ਹੀ ਬੇੜੀ ਟੱਪ ਕੇ ਤੇ ਇੱਧਰ ਹੀ ਜਾਂਦਾ ਹੈ, ਕਸ਼ਤੀ ਤੇ ਉੱਤੇ ਰੋਜ਼ਾਨਾ ਤੁਹਾਡਾ ਆਣ ਜਾਣਾ ਹੈ? ਹਾਂਜੀ। ਠੀਕ ਹੋ ਗਿਆ। ਤੇ ਇਹ ਅੱਗੇ ਅਸੀਂ ਗੱਲ ਕੀਤੀ ਸੀ ਕਸ਼ਤੀ ਵਾਲੇ ਨਾਲ, ਇਹ ਦੱਸ ਰਹੇ ਸੀ ਕਿ ਜ਼ਿਮੀਂਦਾਰ ਜਿਹੜੇ ਨੇ ਸਾਨੂੰ ਸਾਲਾਨਾ ਦਾਣੇ ਦੇ, ਕਿੰਨਾ ਦਾਣਾ ਹਰ ਘਰ ਕਿੰਨੇ ਦਾਣੇ ਦਿੰਦਾ ਇਹਨਾਂ ਨੂੰ? ਬਸ ਜੀ ਉਹ ਵੀ ਵਿਚਾਰਿਆਂ ਨੇ ਕਦੇ ਨੀ ਹਿਸਾਬ ਕੀਤਾ, ਜਿੰਨੇ ਕੋ ਦੇ ਦੇਵੇ ਉਹਨੇ ਮੇਰਾ ਮਤਲਬ ਕਿ ਉਹ ਰੱਖ ਲੈਂਦੇ ਨੇ। ਪੂਰੇ ਸਾਲ ਦੀ ਮਿਹਨਤ ਹੁੰਦੀ ਹੈ ਕਿ ਕੋਈ ਅੱਛੇ ਖਾਸੇ ਕੋਈ
10 ਮਣ 8 ਮਣ ਹਰ ਘਰ ਹੋਣਾ ਚਾਹੀਦਾ ਨਾ ਹਾਂਜੀ ਬਸ ਉਹ ਜੇ ਨਾ ਕਿ ਜਿੰਦਾ ਜ਼ਿਆਦਾ ਖਰਚੇ ਉਹ ਜ਼ਿਆਦਾ ਦੇ ਦਿੰਦਾ ਹੈ ਜਿੰਦਾ ਥੋੜਾ ਹੈ ਉਹ ਥੋੜੇ ਦਿੰਦਾ ਹੈ ਮਤਲਬ ਆਪਣੀ ਇਮਾਨਦਾਰੀ ਨਾਲ ਦੇ ਦਿੰਦੇ ਨੇ ਹਾਂਜੀ ਸਹੀ ਹੈ ਤੇ ਇਹ ਕਿੰਨਾ ਅਰਸਾ ਹੋ ਗਿਆ ਕਿਸ਼ਤੀ ਚੱਲਦੇ ਆ ਇੱਥੇ ਇਹਨੂੰ ਜੀ ਕੋਈ ਤਕਰੀਬਨ ਤੋਂ ਤਕਰੀਬਨ ਇਹਨੂੰ ਅਰਸਾ ਪਿੱਛੋਂ ਲਾ ਕੇ ਤਾਂ ਜ਼ਿਆਦਾ ਹੈ ਲੇਕਿਨ ਹੁਣ ਜਦੋਂ ਇਹ ਫਿਰ ਬਾਅਦ ਹੋਇਆ ਇਹਨੂੰ ਕੋਈ 20 ਸਾਲ ਹੋ ਗਏ ਨੇ ਤੇ ਕਦੀ ਤੁਸੀਂ ਮੁਤਾਲਬਾ ਨਹੀਂ ਕੀਤਾ ਘੁੰਮਦ ਨਾਲ ਕਿ ਇੱਥੇ ਪੁਲ ਬਣਨਾ ਚਾਹੀਦਾ ਹੈ ਮੋਟਰਸਾਈਕਲ ਵੀ ਇੱਥੇ ਲੰਘ ਰਹੇ ਨੇ ਛੋਟੇ ਰਕਸ਼ੇ ਵੀ ਦੇਖ ਰਹੇ ਆ ਇਹ ਬੜਾ ਖਤਰਨਾਕ ਜਿਹਾ ਹੈਗਾ ਸਫ਼ਰ ਹਾਂਜੀ ਉਹ ਤਾਂ ਬਿਲਕੁਲ ਠੀਕ ਹੈ ਪੁਲ ਤਾਂ ਬਣ ਜਾਵੇ ਤੇ ਜੀ ਅਸੀਂ ਤਾਂ ਫਿਰ ਬਚ ਰਹੀਏ ਨਾ ਕਿ ਪੁਲ ਬੰਨਣ ਵਾਲਾ ਕੋਈ ਆਏ ਤੇ ਤਾਂ ਹੈ ਨਾ ਨਹੀਂ ਤੁਸੀਂ ਕਦੀ ਗਵਰਨਮੈਂਟ ਨੂੰ ਗੁਜ਼ਾਰਿਸ਼ ਕੀਤੀ ਹੈ ਅਪੀਲ ਕੀਤੀ ਹੈ ਹਾਂਜੀ ਇੱਥੇ ਪੁਲ ਬੱਝਣਾ ਚਾਹੀਦਾ ਹੈ ਅੱਛਾ ਮੈਂ ਹੁਣ ਇਹ ਵੇਖ ਰਿਹਾ ਵਾਂ ਕਿ ਪਿੱਛੇ ਤੁਹਾਡੇ ਮੱਝਾਂ ਵਗੈਰਾ ਵੀ ਹੈ ਭੇਡਾਂ ਆ ਰਹੀਆਂ ਨੇ ਤੇ ਇਹ ਇਸੇ ਦਰਿਆ ਦੇ ਪਾਣੀ ਛਾਣੀ ਪੀਂਦੀਆਂ ਨੇ ਹਾਂਜੀ ਇੱਥੋਂ ਹੀ ਪੀਂਦੀਆਂ ਨੇ ਹਾਂਜੀ ਉਹ ਤਾਂ ਫਿਰ ਜਾਨਵਰ ਹੋਇਆ ਨਾ ਅੱਲਾ ਪਾਕ ਨੇ ਉਹਨਾਂ ਦੇ ਵਿੱਚ ਮੇਧਾ ਐਸਾ ਪਾਇਆ ਹੈ ਕਿ ਉਹ ਜਿਹੜੀ ਚੀਜ਼ ਖਾਂਦੇ ਨੇ ਅੰਦਰ ਜਾ ਕੇ ਤੇ ਉਹਦਾ ਦੁੱਧ ਹੀ ਬਣਦਾ ਹੈ ਇੱਥੇ ਅੱਗੇ ਆ ਜਿੱਥੇ ਰੋਈ ਨਾਲਾ ਡਿੱਗਦਾ ਇੱਥੇ ਹੀ ਮੈਂ ਵੇਖਿਆ ਸੀ ਕਿ ਪਾਈਪ ਲਾ ਕੇ ਦਰਿਆ ਤੋਂ ਨਾ ਪਾਣੀ ਖਿੱਚ ਕੇ ਅਮਰੂਦਾਂ ਨੂੰ ਦਿੱਤਾ ਹੁੰਦਾ ਹਾਂਜੀ ਫਸਲਾਂ ਨੂੰ ਲੋਕੀ ਲਾ ਰਹੇ ਨੇ ਫਸਲਾਂ ਨੂੰ ਵੀ ਲੱਗਦਾ ਵੇ ਵੇਖੋ ਅੱਲਾ ਤਾਲਾ ਦੀ ਸ਼ਾਨ ਹੈ ਨਾ ਕਿ ਇਨਸਾਨ ਬਚੇ ਫਿਰਦੇ ਨੇ ਹਾਂਜੀ ਤੇ ਫਸਲ ਬਹੁਤ ਜ਼ਿਆਦਾ ਹੁੰਦਾ ਹੈ ਇਸ ਪਾਣੀ ਦੇ ਨਾਲ ਹਾਂ ਖਾਦ ਵਾਲਾ ਪਾਣੀ ਹੁੰਦਾ ਹਾਂਜੀ ਖਾਦ ਪਾਉਣ ਦੀ ਵੀ ਕੋਈ ਲੋੜ ਨਹੀਂ ਇਹ ਫਿਰ ਕਿਉਂ ਗਵਰਨਮੈਂਟ ਨੂੰ ਕਈ ਇਤਰਾਜ਼ ਹੈ ਕਿ ਆ ਕੇ ਬੜਾ ਗਰ ਕਰਦੇ ਨੇ ਹਲ ਵਾ ਦਿੰਦੇ ਨੇ ਆ ਕੇ ਫਸਲਾਂ ਜੀ ਜ਼ਰੀਲੀਆਂ ਨੇ ਬਸ ਜੀ ਉਹ ਉਹਨਾਂ ਦੇ ਹੀ ਨੇ ਕਿ ਲੋਕ ਕੁਛ ਅੱਗੇ ਭੁੱਖੇ ਮਰ ਰਹੇ ਨੇ ਤੂੰ ਹੋਰ ਜ਼ਿਆਦਾ ਮਰਨ ਇਹ ਜ਼ਿਆਦਤੀ ਹੈ ਨਾ ਲੋਕਾਂ ਨਾਲ ਬਿਲਕੁਲ ਸਰਾਸਰ ਜ਼ਿਆਦਤੀ ਹੈ ਸਹੀ ਹੈ ਚਲੋ ਜੀ ਬਹੁਤ ਸ਼ੁਕਰੀਆ ਤੁਹਾਡਾ ਜੀ ਜਜ਼ਾਕ ਅੱਲਾ